शुगर की समस्या इन्ह कंट्रीज दे विच कैनेडा दे विच अमेरिका च ज़्यादा है अपनी एशियन कंट्रीज नालों। 16 दिन लगे, 16 दिन 250 यूनिट जीरो इंसुलिन। अच्छा, और शुगर पता कि 120-110। मतलब एक डॉक्टर ने दूसरे डॉक्टर की शुगर चढ़ाई। शुगर का अंग्रेजी इलाज नहीं है, घट्टो घट दिन 10 बार हसना चाहिए, 25 सारे ऑफ करके। कोई हसाने वाला भी तो चाहिए ना नाल। कला 3 बारी हो गया, 4 बारी हो गया। प्राइमेशिया टीवी ते स्वागत तुहाडा सारयां दा। एक बार फिर तो मैं जोगराज सिंह कालू, अज्ज प्रोग्राम प्राइम हैल्थ दे विच असीं डॉक्टर मुर्तजा होणा नूं एक बार फिर आवाज़ मारी है, वो साडे नाल स्टूडियो च ने। पहला आपां उन्हां नूं जोड़दे हां ते फिर अगली गलबात जिहड़ी अज्ज दे हैल्थ टॉपिक संबंधी वह शुरू करदे हां। डॉक्टर साहब सत श्री अकाल जी, बहुत स्वागत तुहाडा। थैंक यू वेरी मच डॉक्टर साहब। एक बार फिर तो तुहानूं निघी जिआं नूं, पिछली वारी असीं तुहाडे नाल डायबिटीज़ दे प्रोग्राम की शुरुआत की सी पर अजे मुकाया नहीं सी, अज्ज भी नहीं मुकाउणा क्योंकि विशा ही इन्ना वड्डा आ। पर असी कुछ ना कुछ डायबिटीज़ ना रिलेटिड सवाल, कुछ तौखले, कुछ जिहड़ियां ने मन दे तौखले होंदे कि भी असी की खाइए, की पीए, की छड़ीए, की अपनाइए, आदत किहड़ी आदत छड़ीए, असी उधर नूं तुरांगे। पिछले वारी असी किन्ने टाइप की डायबिटीज़ होंदी असी उहदे ते डिस्कशन कीती सी। हुण ये टाइप्स तो बाद जदों असी टाइप्स जाण लैने आ कि बई आह तरह दीआं टाइप्स ने, तो किदां पता लगे कि आपां किहड़ी दे विच आउंदे आ, तो उहदे अगे हल्लां वल तुरीए, सोल्यूशनस उहदे उपाअ वल तुरीए, उहदे बारे सानूं कोई गल्लबात अग्गे दस्सो। थैंक यू योगराज जी। जिहड़ा डायबिटीज़ दा टॉपिक है ना, जिवें तुसीं कहा कि बड़ा ही एक लंबा ते बड़ा टॉपिक है, इहनूं एक या दो या तीन प्रोग्राम्स कवर करना बहुत मुश्किल है। मेरी तो पूरी जिंदगी डायबिटीज़ के मुतालिक गुजरी, 20-22 साल तो साडा क्लिनिक ही शुगर क्लिनिक मशहूर है। अच्छा, पाकिस्तान च जिन्ने भी साडे क्लिनिक ने उत्थों तुसीं किसे नूं पुछो ना कि शुगर क्लिनिक जाना है, रावलपिंडी च, लाहौर च। अच्छा, ना ही शुगर क्लिनिक है उहदा, ना ही शुगर क्लिनिक है हुण उहदा नाम चेंज करके। हुण मैं जरा थक गया ते हुण जरा घट कर दिता, उत्थे रश बड़ा पैण लग गया। शुगर घटाती है थोड़ी हुण तुसीं? हाँ, शुगर बड़ा फर्क पै गया। इंसुलिन लोग जिहड़े लांदे सी नहीं लांदा। अच्छा, साडे कोले आण वाला बंदा इंसुलिन नहीं ला सकदा, गैप। अच्छा, एक मेरे को ऐसा भी बंदा आया जिहड़ा 250 यूनिट इंसुलिन लांदा सी रोज, 125 सवेरे 125 शाम। और वो बंदा भी कौन सी, वो खुद डॉक्टर सी। अच्छा, और वो अगले दिन खाली पेट शुगर पता कितनी होनी सी, 350। अच्छा, वो मेरे को आया और वो हेल्थ डिपार्टमेंट डिप्टी डायरेक्टर से। अच्छा, और डॉक्टरों यानी चेक करते हेल्थ डिपार्टमेंट से, उहदे कोल एक ब्रीफ केस। मेरा पिशावर क्लीनिक सी ते मैं उत्थे बैठा होया, पिशावर क्लीनिक ते अपॉइंटमेंट लैके आंदे सी उत्थे वी लोग। उहदे कोल एक ब्रीफ केस ते कहिंदा डॉक्टर साहब इह ब्रीफ केस नोटां दा भरिया होया। उहनां कोल हैल्थ वालिआं कोल तुहानूं पता नोटां दी ते कमी नहीं हुंदी, इह नोटां दा भरिया होया ब्रीफ केस है जे ते मैनूं खराब करना जे। अच्छा, ते इन्ना पैसिआं लई खराब करना जे ते अज्ज ही जिन्ने चकने चक लो, इहदे चों सारे लैणे सारे लै लो, मैनूं सच दस दिओ कि मेरी इंसुलिन हटेगी कि नहीं। मैं कहा किन्नी यूनिट इंसुलिन लाना, वो मेरा पहला एक्सपीरियंस सी 250 वाला, 100 तो थले थे बहुत सारे सी साडे को, कहिंदा जी 250। मैं कहा 250 यूनिट, मैं कहा शुगर तो फिर बहुत लो होंदी होएगी। कहिंदा शुगर ही तो लो होंदी नहीं इन्नी ला के भी, 350 शुगर होंदी सुबह खाली पेट। अच्छा, फास्टिंग। कहिंदा मेरा बच्चा छोटा, वो कहिंदा डैडी तुसी अगर ए इन्नियां सुइयां लांदे हो, एक 100 यूनिट आंदा एक सुई च ना, 100 पहला लानी पैंदी सी ते 25 यूनिट फिर दोबारा भर के फिर लानी पैंदी सी। कहिंदा तुसी सुबह भी इन्नी लांदे हो, शाम नूं भी इन्नियां सुइयां लांदे हो, ते सुबह शुगर तुहाडी फिर इन्नी होंदी है, फिर छड्डो परे सुइयां की लानियां जे शुगर इन्नी रहणी है। ते कहिंदा मैं कहा पुत्तर जे इह वी ना लावां ते फिर पहुँच गया तेरा डैडी उत्ते। अच्छा, ते कहिंदा जे ठीक हो सकदी है फिर ते मैनूं
ਸ਼ੁਰੂ ਕਰੀਓ ਇਲਾਜ, ਜੇ ਨਹੀਂ ਠੀਕ ਹੋ ਸਕਦੀ ਤਾਂ ਜਿੰਨੇ ਪੈਸੇ ਚੱਕਣੇ ਇਹਦੇ 'ਚੋਂ ਚੱਕ ਲਓ ਅਤੇ ਮੈਨੂੰ ਤੁਸੀਂ ਸਾਫ਼ ਦੱਸ ਦਿਓ। ਕੀਤਾ ਫਿਰ ਹੱਲ? ਮੈਂ ਕਿਹਾ ਪੈਸੇ ਤਾਂ ਤੂੰ ਰੱਖਣਾ ਪਿੱਛੇ, ਅਸੀਂ ਪੈਸੇ ਵਾਲੇ ਤਾਂ ਡਾਕਟਰ ਹੀ ਨਹੀਂ ਹੈ ਨਾ, ਜਿਹਦੇ ਕੋਲ ਲੈਂਦੇ ਉਹਦੇ ਕੋਲ ਠੋਕ ਕੇ ਲੈਂਦੇ ਅਤੇ ਜਿਹਦੇ ਕੋਲ ਨਹੀਂ ਲੈਂਦੇ ਉਹਨੂੰ ਫਰੀ ਦਿੰਦੇ। ਮੈਂ ਕਿਹਾ ਹੁਣ ਤੂੰ ਇਹ ਦਵਾਈ ਇਹ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਇੰਟਰਵਿਊ ਦੇ। ਪਹਿਲੇ ਇੰਟਰਵਿਊ ਦਿੱਤਾ, ਉਹਦੀ ਪੂਰੀ ਪ੍ਰੋਫਾਈਲ ਬਣਾਈ, ਪ੍ਰੋਫਾਈਲ ਬਣਾ ਕੇ ਉਹਨੂੰ ਕਿਹਾ ਇਸ ਤਰ੍ਹਾਂ ਦਵਾਈ ਖਾਣੀ ਹੈ। ਅੱਛਾ। ਉਹਦਾ ਅਗਲੇ ਹੀ ਦਿਨ ਮੈਨੂੰ ਫੋਨ ਆਇਆ, ਮੈਂ ਸੁੱਤਾ ਪਿਆ ਅਤੇ ਮੈਨੂੰ ਫੋਨ ਆਇਆ, ਕਹਿੰਦਾ ਡਾਕਟਰ ਸਾਹਿਬ ਮੈਂ ਤਾਂ ਹੈਰਾਨ ਪਰੇਸ਼ਾਨ ਹਾਂ, ਮੇਰੀ ਸ਼ੂਗਰ ਇੰਨੀ ਕਦੀ ਆਈ ਨਹੀਂ ਸੀ। ਕਹਿੰਦਾ ਮੇਰੀ ਸ਼ੂਗਰ 110 ਹੈ ਸਵੇਰੇ। ਮੈਂ ਕਿਹਾ ਯੂਨਿਟ ਕਿੰਨੇ ਲਾਏ ਸੀ ਰਾਤ? ਕਹਿੰਦਾ ਯੂਨਿਟ ਮੈਂ 125 ਪੂਰੇ ਲਾਏ ਸੀ, ਪਰ ਤੁਹਾਡੀ ਦਵਾਈ ਵੀ ਖਾਧੀ ਸੀ ਨਾਲ। ਮੈਂ ਕਿਹਾ ਹੁਣ ਤੂੰ ਸੁਬਹਾ 125 ਨਹੀਂ ਲਾਉਣੇ, ਸੁਬਹਾ ਤੂੰ 100 ਲਾਉਣਾ। ਕਹਿੰਦਾ ਮੇਰੀ ਸ਼ੂਗਰ ਵੱਧ ਜਾਏਗੀ। ਮੈਂ ਕਿਹਾ ਤੂੰ 100 ਲਾਉਣਾ। ਉਹਨੇ ਸੁਬਹਾ 100 ਯੂਨਿਟ ਲਾਇਆ, ਸ਼ਾਮ ਨੂੰ 4 ਵਜੇ ਮੈਨੂੰ ਫਿਰ ਫੋਨ ਆ ਗਿਆ, ਕਹਿੰਦਾ ਮੇਰੀ ਸ਼ੂਗਰ ਡਿੱਗ ਗਈ, ਮੈਨੂੰ ਤਾਂ ਕੁਛ ਖਾਣਾ ਪੈਣਾ। ਮੈਂ ਕਿਹਾ ਤੂੰ ਕੁਛ ਨਹੀਂ ਖਾਣਾ, ਤੂੰ ਇਨਸੁਲਿਨ ਘਟਾਉਣੀ ਸ਼ਾਮ ਨੂੰ। ਸ਼ਾਮ ਨੂੰ ਫਿਰ ਅਸੀਂ 25 ਯੂਨਿਟ ਘਟਾ ਤੇ 100 ਤੇ ਆ ਗਏ। ਅਗਲੇ ਦਿਨ ਫਿਰ 10, ਕਿਸੇ ਦਿਨ 5 ਘੱਟ ਰਹੇ, 10 ਘੱਟ ਰਹੇ, 5 ਘੱਟ ਰਹੇ। ਉਹਨੇ ਪੂਰਾ ਪ੍ਰੋਫਾਈਲ ਬਣਾਇਆ ਆਪਣਾ ਨਾ, ਟਾਈਮ ਸ਼ੂਗਰ ਰੀਡਿੰਗ, ਬੀ ਪੀ ਕਿੰਨਾ, ਫਾਸਟਿੰਗ ਹੈ, ਰੈਂਡਮ ਹੈ, ਪੂਰਾ ਪੇਜ ਬਣਾਏ ਔਰ ਮੈਨੂੰ ਪਿਕਚਰ ਖਿੱਚ ਕੇ ਭੇਜ ਦੇਵੇ। ਓਕੇ। 16 ਦਿਨ ਲੱਗੇ ਜੀ, 16 ਦਿਨਾਂ 'ਚ 250 ਯੂਨਿਟ ਜ਼ੀਰੋ ਇਨਸੁਲਿਨ। ਅੱਛਾ। ਔਰ ਉਹਦੀ ਸ਼ੂਗਰ ਪਤਾ ਕਿੰਨੀ? 120 110 120। 16 ਦਿਨਾਂ 'ਚ ਪੂਰੀ ਠੀਕ ਹੋ ਗਈ? ਪੂਰੀ ਠੀਕ ਹੋ ਗਈ। ਉਹਨੇ ਤਾਂ ਬਹੁਤ ਪੁਰਾਣੀ ਸ਼ੂਗਰ ਸੀਗੀ, ਉਹ ਬਹੁਤ ਪੁਰਾਣੀ ਸ਼ੂਗਰ ਸੀ, ਕਿੰਨੇ ਕੁ ਸਾਲ ਕੁਛ ਮੇਰੇ ਖਿਆਲ 20-25 ਸਾਲ ਪੁਰਾਣੀ ਸੀ। ਅੱਛਾ। ਉਹਨੇ ਤਾਂ ਰੌਲਾ ਪਾਤਾ ਜੀ ਉੱਥੇ। ਉਸ ਤੋਂ ਬਾਅਦ ਹਾਲ ਇਹ ਹੋ ਗਿਆ ਮੇਰੇ ਕਲੀਨਿਕ ਦਾ, ਇੱਕ ਹੈਲਥ ਵਾਲਾ ਬੰਦਾ, ਡਿਪਟੀ ਡਾਇਰੈਕਟਰ ਹੈ ਖੁਦ, ਉਹ ਹੈਲਥ 'ਚ ਖੁਦ MD ਡਾਕਟਰ ਹੈ, ਉਹਨੇ ਉਹਦੀ ਗੱਲ ਲੋਕ ਬਹੁਤ ਸੁਣਦੇ ਸੀ। ਮਤਲਬ ਇੱਕ ਡਾਕਟਰ ਨੇ ਦੂਸਰੇ ਡਾਕਟਰ ਦੀ ਸ਼ੂਗਰ ਚੜਾਈ? ਮੈਂ ਉਸ ਤੋਂ ਬਾਅਦ ਤੇ ਬੜਿਆਂ ਦੀ ਚੜਾਈ। ਖੈਰ, ਹੁਣ ਇੱਥੇ ਵੀ ਬਹੁਤ ਸਾਰੇ MD ਆਉਂਦੇ ਆ ਕੰਨੀ ਸੰਨੀ। ਅੱਛਾ, ਇੱਥੇ ਸ਼ੂਗਰ ਦੀ ਸਮੱਸਿਆ ਇਹਨਾਂ ਕੰਟਰੀਜ਼ ਦੇ ਵਿੱਚ, ਹੁਣ ਕੈਨੇਡਾ ਦੇ ਵਿੱਚ, ਅਮਰੀਕਾ 'ਚ ਜ਼ਿਆਦਾ ਆ ਆਪਣੀ ਏਸ਼ੀਅਨ ਕੰਟਰੀਜ਼ ਨਾਲੋਂ? ਨਹੀਂ, ਉੱਥੇ ਜ਼ਿਆਦਾ ਆ। ਇਹ ਸ਼ੂਗਰ ਦੀ ਸਮੱਸਿਆ ਦੁਨੀਆ ਦੀ ਹਰ ਜਗ੍ਹਾ 'ਤੇ ਜ਼ਿਆਦਾ ਹੈ। ਅੱਛਾ। ਕੋਈ ਐਸੀ ਜਗ੍ਹਾ ਨਹੀਂ ਜਿੱਥੇ ਜ਼ਿਆਦਾ ਨਹੀਂ ਹੈ, ਇੱਥੇ ਵੀ ਹੈ। ਤੁਹਾਨੂੰ ਪਿਛਲੀ ਵਾਰੀ ਦੱਸਿਆ ਸੀਗਾ ਕਿ 65% ਸ਼ੇਅਰ ਇਹਦਾ ਬ੍ਰੇਨ ਦਾ, ਅਤੇ ਸਟ੍ਰੈਸ ਤਾਂ ਇੱਥੇ ਜ਼ਿਆਦਾ, ਉੱਥੋਂ ਨਾਲੋਂ ਉੱਥੇ ਤਾਂ ਸਟ੍ਰੈਸ ਘੱਟ ਹੈ। ਉੱਥੇ ਸਾਡੀ ਫੂਡ ਇਮਪਿਓਰ ਹੈ, ਉੱਥੇ ਸਾਡੀ ਇਨਵਾਇਰਮੈਂਟ ਇਮਪਿਓਰ ਹੈ, ਉੱਥੇ ਸਾਡਾ ਪਿਆਰ ਜਿਹੜਾ ਹੈ ਉਹ ਇਹਨੂੰ ਬਚਾ ਕੇ ਰੱਖਦਾ। ਲੋਕਾਂ ਦੇ 65% ਸ਼ੇਅਰ ਹੈ ਵੇ, ਲੇਕਿਨ ਉਹ 65 ਸ਼ੇਅਰ ਵਾਲੇ ਬ੍ਰੇਨ ਵਾਲੇ ਲੋਕ ਘੱਟ ਨੇ। ਹੱਸਿਆਂ ਖੇਡਣੇ ਉੱਠਿਆਂ ਬੈਠਿਆਂ ਹੁੰਦਾ ਫਰਕ, ਹੱਸ ਪੈਂਦੇ ਹਾਂ ਆਪਾਂ, ਕਹਿਕਾ ਲਾਉਂਦੇ ਹਾਂ, ਲੌਫ ਕਰਦੇ ਹਾਂ, ਇਹਦੇ ਨਾਲ ਤੁਹਾਡੀ ਬਾਡੀ ਦੇ ਬਹੁਤ ਸਾਰੀਆਂ ਚੀਜ਼ਾਂ ਐਕਸਕ੍ਰੀਟ ਹੁੰਦੀਆਂ। ਕੁਛ ਹਾਰਮੋਨਸ ਐਸੇ ਨੇ ਜਿਹੜੇ ਜਦੋਂ ਤੁਸੀਂ ਲੌਫ ਕਰਦੇ ਹੋ ਉਦੋਂ ਐਕਸਕ੍ਰੀਟ ਹੁੰਦੇ ਨੇ, ਔਰ ਉਹ ਤੁਹਾਡੀ ਬਾਡੀ ਨੂੰ ਕਾਮ ਕਰ ਦਿੰਦੇ ਨੇ, ਨੋਰਮਲਾਈਜ਼ ਕਰ ਦਿੰਦੇ ਨੇ। ਓਕੇ। ਤੁਸੀਂ ਦੇਖੋ ਅੱਜ ਤੁਸੀਂ ਗੌਰ ਕਰੋ, ਅੱਜ ਸੁਬਹਾ ਦੇ ਤੁਸੀਂ ਕਿੰਨੀ ਵਾਰੀ ਹੱਸੇ ਹੋ? ਉੱਚੀ ਕੁ ਸਾਰੀ? 2 ਵਾਰੀ ਹੱਸ ਲਿਆ ਜੀ। ਥੋੜ੍ਹਾ, ਘੱਟੋ ਘੱਟ ਦਿਨ 'ਚ 10 ਵਾਰੀ ਹੱਸਣਾ ਚਾਹੀਦਾ, ਉੱਚੀ ਸਾਰੀ ਲੌਫ ਕਰਕੇ 10 ਵਾਰੀ ਘੱਟੋ ਘੱਟ ਕਿਹਾ। ਵੈਸੇ ਤਾਂ ਹਰ ਵਕਤ ਹੀ ਖੁਸ਼ ਰਹਿਣਾ ਚਾਹੀਦਾ, ਕੋਈ ਹਸਾਉਣ ਵਾਲਾ ਵੀ ਤਾਂ ਚਾਹੀਦਾ ਨਾ ਨਾਲ। 3 ਵਾਰੀ ਹੋ ਗਿਆ, 4 ਵਾਰੀ ਹੋ ਗਿਆ, ਅਤੇ ਇਸ ਤਰ੍ਹਾਂ ਖੁਸ਼ ਰਹੋ, ਹੱਸਦੇ ਰਹੋ, ਅਤੇ ਸ਼ੂਗਰ ਸ਼ਾਗਰ ਕੋਈ ਨੇੜੇ ਨਹੀਂ ਆਏਗੀ। ਅੱਛਾ, ਉੱਥੇ ਹਾਲ ਇਹ ਹੋ ਗਿਆ ਕਿ ਮੇਰਾ ਕਲੀਨਿਕ ਸੀ ਉੱਪਰ 2nd ਫਲੋਰ 'ਤੇ ਨਾ, ਅਤੇ ਉਹ ਬਾਜ਼ਾਰ ਸੀ ਨਾ ਜਿਹੜਾ, ਉਹ ਬੜਾ ਮਸ਼ਹੂਰ ਬਾਜ਼ਾਰ ਹੈ, ਯੂਨੀਵਰਸਿਟੀ ਰੋਡ ਉਹਨੂੰ ਕਹਿੰਦੇ, ਅਤੇ ਉਹ ਬੜਾ ਬਿਜ਼ੀ ਰੋਡ ਸੀ। ਕਿੱਥੇ? ਲਾਹੌਰ 'ਚ? ਨਹੀਂ, ਪਿਸ਼ਾਵਰ 'ਚ। ਇੱਕ ਆਉਂਦੀ ਸੜਕ ਸੀ, ਇੱਕ ਜਾਂਦੀ ਸੀ, ਡਬਲ ਸੜਕਾਂ ਆਉਂਦੀਆਂ, ਡਬਲ ਜਾਂਦੀਆਂ, ਇੰਨੀ ਵੱਡੀ ਰੋਡ ਸੀ। ਇੱਕ ਦਿਨ ਨਾ ਉੱਥੋਂ ਦੇ ਸਾਰੇ ਜਿਹੜੇ ਸ਼ੌਪਕੀਪਰ ਸੀ ਉਹ ਇਕੱਠੇ ਹੋ ਕੇ ਅਤੇ ਮੇਰੇ ਕੋਲ ਆ ਗਏ, ਆਪਣਾ ਸਦਰ ਲੈ ਕੇ ਨਾ ਉੱਥੋਂ ਦਾ, ਅਤੇ ਮੈਨੂੰ ਆ ਕੇ ਕਹਿੰਦੇ ਜੀ ਸਰ ਤੁਹਾਡੇ ਵਾਸਤੇ ਅਸੀਂ ਇੱਕ ਕੋਠੀ ਖਾਲੀ ਕਰਾਈ ਹੈ, ਤੁਸੀਂ ਉੱਥੇ ਸ਼ਿਫਟ ਹੋ ਜਾਓ ਪਲੀਜ਼, ਅਤੇ ਸਾਡਾ ਬਾਜ਼ਾਰ ਬੰਦ ਨਾ ਕਰੋ, ਇੱਥੇ ਇੰਨੀ ਲਾਈਨ ਲੱਗੀ ਹੁੰਦੀ ਗੱਡੀਆਂ ਦੀ, ਸਾਡੀ ਟ੍ਰੈਫਿਕ ਜਾਮ ਹੋ ਜਾਂਦੀ। ਸਾਡਾ ਤਾਂ ਉਸ ਦਿਨ ਦਾ ਦੁਕਾਨਾਂ 'ਤੇ ਫਰਕ ਪੈ ਗਿਆ ਜਦੋਂ ਦੇ ਤੁਸੀਂ ਆ ਗਏ। ਅੱਛਾ। ਇਹ ਪਹਿਲੇ ਸਾਲ ਦੀ ਗੱਲ ਦੱਸ ਰਿਹਾ ਮੈਂ। ਕਿਹੜੇ ਸਾਲ ਦੀ ਗੱਲ ਹੋਊਗੀ? ਇਹ 2001-2 ਦੀ ਹੋਏਗੀ। ਅੱਛਾ, 20-21 ਸਾਲ ਪੁਰਾਣੀ ਗੱਲ। 22 ਸਾਲ ਹੋ ਗਏ। ਪਹਿਲਾ ਸਾਲ ਪਿਸ਼ਾਵਰ ਕਲੀਨਿਕ ਦਾ, ਲਾਹੌਰ ਵੀ ਕਲੀਨਿਕ ਸੀ ਸਾਡਾ, ਇਸਲਾਮਾਬਾਦ ਵੀ ਕਲੀਨਿਕ, ਰਾਵਲਪਿੰਡੀ ਸੁਣਿਆ ਤੁਸੀਂ ਨਾਮ? ਹਾਂਜੀ ਹਾਂਜੀ ਹਾਂਜੀ, ਬਿਲਕੁਲ। ਉੱਥੇ ਵੀ ਸਾਡਾ ਕਲੀਨਿਕ ਏਅਰਪੋਰਟ ਦੇ ਕਰੀਬ ਕਰਕੇ। ਓਕੇ। ਉਹ ਬੜਾ ਮਸ਼ਹੂਰ ਕਲੀਨਿਕ ਆ, ਉੱਥੇ ਤਾਂ ਬੜੀ ਦੂਰੋਂ ਦੂਰੋਂ ਲੋਕ। ਅੱਛਾ, ਫਿਰ ਤੁਸੀਂ ਢੰਗ ਤਰੀਕਾ ਕੀ ਵਰਤਦੇ ਹੋ ਸ਼ੂਗਰ ਨੂੰ ਦੂਰ ਕਰਨ ਦਾ? ਕੀ ਸਾਰਿਆਂ ਦਾ ਵੱਖੋ ਵੱਖ ਹੁੰਦਾ ਹੈ ਕਿ ਇੱਕ ਤਰੀਕਾ ਸਾਰਿਆਂ ਦਾ ਅਪਲਾਈ ਹੋ ਸਕਦਾ? ਨਹੀਂ, ਇੱਕ ਤਰੀਕਾ ਵੀ ਨਹੀਂ ਤੇ ਵੱਖੋ ਵੱਖ ਵੀ ਨਹੀਂ। ਇਹ ਇੱਕ ਅਜੀਬ ਹੀ ਕਹਾਣੀ ਹੈ ਯੋਗਰਾਜ ਜੀ। ਕਹਾਣੀ ਇਸ ਤਰ੍ਹਾਂ ਅਜੀਬ ਹੈ ਕਿ ਇਹ ਸ਼ੂਗਰ ਦੀ ਜਿਹੜੀ ਦਵਾਈ ਹੈ ਨਾ, ਤੁਹਾਨੂੰ ਪਤਾ ਸ਼ੂਗਰ ਦਾ ਇਲਾਜ ਹੈ ਹੀ ਨਹੀਂ ਨਾ ਹੈਗਾ। ਤੁਸੀਂ 6ਵੀਂ ਵਾਰੀ ਹਸਾ ਦਿੱਤਾ ਮੈਨੂੰ, ਬਾਕੀ ਪਤਾ ਨਹੀਂ। 7 ਹੋ ਗਏ। ਸ਼ੂਗਰ ਦਾ ਯੁਗਰਾਜ ਜੀ ਇਲਾਜ ਨਹੀਂ ਹੈਗਾ, ਪਰ ਉਹਦੇ ਕੋਲ ਹੈਗਾ ਜਿਹਨੂੰ ਰੱਬ ਦੇਵੇ। ਅੱਛਾ। ਮੇਰੇ ਕੋਲ ਵੀ ਨਹੀਂ ਸੀ ਹੈਗਾ, ਮੈਨੂੰ ਕਿਸੇ ਨੇ ਫੜ ਕੇ ਦਿੱਤਾ,
मैं डॉक्टरी वाल आया ही किसी के पढ़न तो हाँ मैं तो तुम दसा मेरी तो फील्ड ही बंदे फड़ना सी मैं तो कि महकमे चाहिए 21-22 साल मैं सर्विस करके आया बंदे फड़न वाले महकमे बड़े बंदे फड़े थे बड़े बंदे तुरने मेरी एजुकेशन ही सारी काउंटर टैररिज्म काउंटर इंसरजेंसी से वॉर स्टडीज पढ़िया मैं सारी उम्र डिफेंस एंड स्ट्रैटेजी मैं किताब लिखी है वो एमाजॉन से $85 की है मेरा एक पैरल फील्ड से इधर किसी बंद ने इतों फड़िया उन्हें कहा तू ये कर रहा इधर तेरा यह काम नहीं तू तो डॉक्टर बनना तो डॉक्टर भी तू एवं नहीं बनना डॉक्टर बनना पूरी दुनिया च मशहूर वो मैं हस पिया मैं क्या जी ये किवें हो सकता मेरा यह काम आ मेरे फादर का भी यही काम से मेरे दादे का भी यही काम साड़ा सारा खानदान पुलिस च मेरा की काम डॉक्टरी ना उन्हें कहा नहीं तू डॉक्टर बनना तो तू जिन्हों दवाई देगा वह बंदा ठीक होएगा अच्छा मैं क्या बाबा ना सटिया गया मेरा डॉक्टरी ना थल लगे कोई नहीं लो जी फिर जिंदगी ऐसी 95-96 की गल दस रहा तुम जो मैं पहले साल बार चौकी ला के बंदे फड़ रहा सी अच्छा। तो यंग से बिल्कुल हले मुछा भी छोटिया छोटिया आई सी 21 साल भी 21 साल उम्र बलूंगड़े च लगते खैर वो वक्त बीतया 2-3 साल बीते ऐसा एक चांस बनया कि मैनू ना होम्योपैथिक कॉलेज एडमिशन लेना पै गया अच्छा पहले साल इन्ना इंट्रस्ट सीगा मेरा वैसे पहले ही इंट्रस्ट सी मेरा हर्ब्स नाल इधर उधर चीज़ों नाल मैंने अगे भी याद है कि मैं बचपन च भी किसी ना डिस्परीन एसपरीन अपनी वो लिख के दे देनी या एवं लिया के दे देनी किसी को तो बंदे का सिर हट जाता सी बंदे नू फर्क पै जाता अच्छा पहले ही कोई रब वालों ही है वो जी हौली हौली कॉलेज एडमिशन ले लिया पार्ट टाइम पढ़ना शुरू करता जो रिजल्ट आया तो यार होली फर्स्ट पहले साल अच्छा टॉप किया इंट्रस्ट होर वध गया दूसरे साल फिर तीसरे साल फिर चौथे साल फिर लो जी दूसरे साल के एंड ते हालात यह हो गए थे कि मैं क्लीनिक पा लिया हले होम्योपैथिक डॉक्टर नहीं सी बनया अच्छा कैन यू इमेजिन हले 2 साल होए सन होम्योपैथिक पूरी नहीं हुई सी 5 साल की है जी ते दूसरे साल के एंड ते क्लीनिक पा लिया हूँ अफसर है सके पुछन दसन वाला कोई उत्थे है नहीं दवाई लिख के देंदे सी ते बंदा ठीक हो जांदा सी ओ बाबे दा नुस्खा है सी जिहड़ा ओ शुगर वाला सी ओ हौली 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 शुगर क्लिनिक मशहूर हो गया 6 महीने च साल च हालत यह हो गई कि वह बाजार बंद हो जांदा सी इन्नियां गड्डियां इन्ना रश होना उत्थे अच्छा अफगानिस्तान तो काबुल तो पेशावर के नज़दीक है काबुल जलालाबाद उत्थों पेशेंट्स आने अच्छा बड़ी बड़ी दूरों लोग आने ते हले डॉक्टर साहब पूरे डॉक्टर नहीं सी बने हुए अगले साल तीसरा साल होया अगले साल चौथा होया जो पंजवां साल होया उदो ते अपनी उड़ान ही किते होर सी हुण हालत हो गई के मेरा ऑफिस जाण नूं दिल ना करिया करे जो लोग आन एडी तकलीफ चाहन तो खुश होकर जान जिदी शुगर 300, 400, 500, 600 होया करे तो जो दवाई शुरू करे पहले महीने च उहदियां गोलियां खत्म उहदा परहेज खत्म तो दवाइया साडियां दवाइया भी अद्धियां हो जान अच्छा तो वो जिहड़ा सुकून लोगों के चेहरे पर मैं देखता सी वो जिहड़ा प्यार आंदा सी अगली बारी वो मिठाई लैके आते आप भी खाते से मैं भी खुवाते गुलाब जामुन बर्फियां मेरे क्लीनिक च मिठाइया के ढेर लगे होंगे जिते मिठा छड़ाउंदे उत्थे मिठाइया के ढेर लाते हैं मिठाइया के ढेर नहीं मैं मिठा नहीं छड़ाउंदा यह भी तुसी हैरान होवोगे सुन के जो तो दवाई रब की भेजी हुई दे रहे हैं तो फिर मिठे का की चक्कर है अच्छा मिठा छड़ना नहीं सिर्फ एक मिठे तो जो मेरे एक्सपीरियंस पिछली बार दसाया चीनी हाँ जी वाइट शुगर जो हाँ हाँ वो बुरी चीज़ है क्योंकि वो कार्बोनेट्स होंगे ने उन्हें साफ करने लिए आप पिछली बार जिक्र किया कि कैल्शियम कार्बोनेट्स यूज किए जाते हैं चूना वह मोलेसिस उतारने लिए मैल उतारने लिए राब उतारने लिए ठीक है वो कार्बोनेट्स जड़े ने डेंजरस ने पेंक्रियाज लिए ओके पेंक्रियाज के भी उन्हें सैल्स लिए डेंजरस ने उन्होंने किल करते हैं जोड़े सैल इनसुलिन बनाते बॉडी ओके वो है बीटा सैल्स पेंक्रियाज के टाइनी सैल्स होंगे ने बीटा सैल्स जो वो डैमेज होंगे ने तो वह इनसुलिन की मकदार इनसुलिन घट बना शुरू करते हैं ओके जो इनसुलिन घट बना शुरू करते हैं इनू कहते हैं शुगर हो गई ओके जी वाइट शुगर है वो जो कैल्शियम कार्बोनेट्स ने वो जिंथोरोनिक एसिड बनाते हैं बॉडी एसिड एक बनाते हैं जिसका नाम है जिंथोरोनिक एसिड अच्छा वो जिंथोरोनिक एसिड उन्होंने किल करता बीटा सैल्स
ਤਾਂ ਤੁਹਾਨੂੰ ਸ਼ੂਗਰ ਹੁੰਦੀ ਹੈ। ਤੇ ਜਿਹੜੇ ਦੂਸਰਾ ਹੋਰ ਮਿੱਠੇ ਤੋਂ ਕੋਈ ਚੀਜ਼ ਅੱਗੇ ਬਣੀ ਹੈ, ਮਠਿਆਈ ਹੈ ਕੋਈ, ਉਹਦੇ ਇੱਕੋ ਹੀ ਗੱਲ ਹੈ, ਚੀਨੀ ਜਿਹਦੇ ਜਿਹਦੇ 'ਚ ਪਈ ਹੈ ਉਹਦੇ 'ਚ ਕਾਰਬੋਨੇਟਸ ਚਲੇ ਗਏ ਨਾ, ਉਹ ਚੀਜ਼ ਜਿਹਦੇ ਜਿਹਦੇ ਵਿੱਚ ਚੀਨੀ ਪਈ ਹੈ, ਮਿਠਾਈ ਹੈ, ਕੁਛ ਵੀ ਹੈ, ਉਹ ਜਾ ਕੇ ਬੀਟਾ ਸੈਲਸ ਨੂੰ ਕਿਲ ਕਰੇਗੀ। ਸ਼ੱਕਰ ਹੈ ਜਿਹੜੀ, ਹਾਂ ਅੱਛਾ, ਗੁੜ ਹੈ, ਖਜੂਰ ਹੈ, ਸ਼ਹਿਦ ਹੈ, ਅੱਛਾ, ਹਨੀ, ਫਰੂਟਸ ਹੈ। ਫਰੂਟਸ ਆਪਾਂ ਪਿਛਲੀ ਵਾਰੀ ਜ਼ਿਕਰ ਕੀਤਾ ਸੀਗਾ ਕਿ ਇਹਦੇ 'ਚ ਗੁੱਡ ਸ਼ੂਗਰ, ਇਹਦੇ 'ਚ ਫਰੁਕਟੋਜ਼ ਵੀ ਹੁੰਦਾ ਅਤੇ ਸੁਕਰੋਜ਼ ਵੀ ਹੁੰਦਾ। ਕੁਛ ਫਰੂਟਸ 'ਚ ਸੁਕਰੋਜ਼ ਬਹੁਤ ਥੋੜ੍ਹਾ ਹੁੰਦਾ, ਕੁਛ ਫਰੂਟਸ 'ਚ ਫਰੁਕਟੋਜ਼ ਬਹੁਤ ਥੋੜ੍ਹਾ ਹੁੰਦਾ। ਉਹ ਜਿਹੜਾ ਫਰੁਕਟੋਜ਼ ਹੈ ਉਹ ਚੀਨੀ ਵਾਲਾ ਕੰਮ ਨਹੀਂ ਕਰਦਾ, ਉਹ ਜਿਸਮ 'ਚ ਸ਼ੂਗਰ ਵਧਾਉਂਦਾ ਨਹੀਂ ਹੈ। ਓਕੇ, ਜਿਹੜਾ ਸੁਕਰੋਜ਼ ਹੈ ਉਹ ਸ਼ੂਗਰ ਵਧਾਉਂਦਾ। ਪੀਚ ਜਿਹਨੂੰ ਆੜੂ ਕਹਿੰਦੇ, ਉਹਦੇ 'ਚ ਸੁਕਰੋਜ਼ ਬਹੁਤ ਘੱਟ ਹੈ, ਇਸ ਲਈ ਉਹ ਸ਼ੂਗਰ ਦੇ ਮਰੀਜ਼ ਆਸਾਨੀ ਨਾਲ ਖਾ ਸਕਦੇ। ਜਿਹੜੇ ਸਾਡੇ ਸ਼ੂਗਰ ਦੇ ਪੇਸ਼ੈਂਟ ਆ, ਜਿਹੜੇ ਸਾਡੇ ਕਲੀਨਿਕ ਦੇ ਨਾਲ ਅਟੈਚ ਨੇ, ਉਹਨਾਂ ਨੂੰ ਮੈਂ ਸਿਰਫ ਇੱਕ ਹੀ ਰਿਕੁਐਸਟ ਕਰਦਾ ਕਿ ਤੁਸੀਂ ਚੀਨੀ ਨਾ ਖਾਣਾ, ਉਹਦੀ ਜਗ੍ਹਾ 'ਤੇ ਗੁੜ ਖਾ ਲਓ, ਅੱਛਾ, ਸ਼ੱਕਰ ਖਾ ਲਓ। ਗੱਲ ਤਾਂ ਉਹੀ ਹੈ ਨਾ, ਮਿੱਠਾ ਹੀ ਹੈ ਨਾ, ਤੁਸੀਂ ਮਿੱਠਾ ਹੀ ਖਾਣਾ ਨਾ, ਸ਼ੱਕਰ ਪਾ ਲਓ। ਔਰ ਆਪਣੀ ਸ਼ੱਕਰ ਜਿਹੜੀ, ਮੇਰੇ ਗ੍ਰੈਂਡਫਾਦਰ, ਮੈਨੂੰ ਯਾਦ ਹੈ ਅੱਜ ਵੀ, ਮੇਰੇ ਗ੍ਰੈਂਡਫਾਦਰ ਕੀ ਕਰਦੇ ਸੀਗੇ ਕਿ ਗੁੜ ਦੀ ਪੇਸੀ ਫੜ ਕੇ ਨਾ, ਅਤੇ ਰੋਟੀ 'ਤੇ ਰੱਖ ਕੇ ਅਤੇ ਇੰਝ ਮੁੱਕਾ ਮਾਰਦੇ ਸੀ, ਅੱਛਾ, ਤੋੜ ਲੈਂਦੇ ਸੀ, ਉੱਤੇ ਪਾਉਂਦੇ ਸੀ ਇੰਨਾ ਸਾਰਾ ਦੇਸੀ ਘਿਓ, ਅਤੇ ਉਹਨੂੰ ਰੋਟੀ ਨੂੰ ਤੋੜ ਤੋੜ ਕੇ ਅਤੇ ਉਹਦੇ ਨਾਲ ਖਾ ਲੈਂਦੇ ਸੀ। ਔਰ ਉਹ ਇੱਕ ਵਾਰੀ ਨਹੀਂ ਸੀ, ਇੱਦਾਂ ਦਿਨ 'ਚ ਕਰਦੇ, ਉਹਨਾਂ ਦੇ ਹੱਥ 'ਚ ਕਈ ਵਾਰੀ ਮੈਂ ਪੇਸੀ ਵੇਖਦਾ ਸੀ। ਉਹ ਐਡਾ ਸਾਰਾ ਗੁੜ, ਦਿਨ 'ਚ ਦੋ ਵਾਰੀ ਤਿੰਨ ਵਾਰੀ ਖਾਣ ਵਾਲੇ ਬੰਦੇ ਨੂੰ ਸ਼ੂਗਰ ਹੋਣੀ ਚਾਹੀਦੀ ਕਿ ਨਹੀਂ? ਚਾਹੀਦੀ। ਉਹਨਾਂ ਨੂੰ ਨਹੀਂ ਸੀ ਸ਼ੂਗਰ, ਕਾਰਨ 90+ ਹੋ ਕੇ ਉਹਨਾਂ ਦੀ ਡੈਥ ਹੋਈ। ਅੱਛਾ, ਕੋਈ ਸ਼ੂਗਰ ਨਹੀਂ ਸੀ ਉਹਨਾਂ ਨੂੰ। ਕਿਉਂ, ਮਤਲਬ ਸਰੀਰ ਦੀ ਐਕਟੀਵਿਟੀ ਜ਼ਿਆਦਾ ਸੀ ਤਾਂ ਕਰਕੇ? ਐਕਟੀਵਿਟੀ ਤਾਂ ਜ਼ਿਆਦਾ ਸੀ, ਲੇਕਿਨ ਉਹ ਜ਼ਿੰਥਰੋਨਿਕ ਐਸਿਡ ਨਹੀਂ ਸੀ ਬਣਦਾ। ਓਕੇ, ਵਾਈਟ ਸ਼ੂਗਰ ਨਹੀਂ ਸੀ, ਕੈਲਸ਼ੀਅਮ ਕਾਰਬੋਨੇਟ ਨਹੀਂ ਸੀ ਉਹਨਾਂ ਦੀ ਬੋਡੀ 'ਚ। ਅੱਛਾ, ਹੁਣ ਇਲਾਜ ਵੱਲ ਨੂੰ ਜੇ ਡਾਕਟਰ ਸਾਹਿਬ ਆਈਏ ਆਪਾਂ ਥੋੜ੍ਹਾ ਜਿਹਾ, ਉਹਦੇ ਵਾਸਤੇ ਕੀ ਫਾਰਮੂਲੇ ਯੂਜ਼ ਕਰਦੇ ਹੋ? ਉਧਰ ਨੂੰ ਕਿੱਦਾਂ ਬੰਦਾ ਵਧੇ? ਕੀ ਘਰੋਂ ਵੀ ਇਲਾਜ ਬੰਦਾ ਹੋਏ ਆਪਣੇ ਆਪ ਵੀ ਕਰ ਸਕਦਾ? ਆਪਣੇ ਆਪ ਇੰਨਾ ਕੁ ਕਰ ਸਕਦਾ ਜਿੰਨਾ ਕੁ ਉਹ ਘਰ 'ਚ ਚੀਜ਼ਾਂ ਮੌਜੂਦ ਨੇ, ਲੇਕਿਨ ਸ਼ੂਗਰ ਠੀਕ ਨਹੀਂ ਆਪਣੇ ਆਪ ਇਲਾਜ ਨਾ ਹੁੰਦੀ। ਬੈਟਰ ਹੋ ਸਕਦੀ ਹੈ, ਬਾਡੀ ਠੀਕ ਹੋ ਸਕਦੀ ਹੈ। ਸਭ ਤੋਂ ਪਹਿਲੇ ਸਟ੍ਰੈਸ ਖਤਮ ਕਰੋ, ਦੂਸਰੇ ਨੰਬਰ 'ਤੇ ਆਪਣੀਆਂ ਫੂਡ ਠੀਕ ਕਰੋ, ਚੀਨੀ ਨੂੰ ਆਪਣੇ ਘਰ 'ਚੋਂ ਕੱਢ ਦਿਓ। ਅੱਛਾ, ਵਾਈਟ ਚੀਨੀ ਜਿੰਨੇ ਵੀ ਲੋਕ ਸੁਣ ਰਹੇ ਨੇ ਉਹ ਸਾਰੇ ਉਹਦੀ ਜਗ੍ਹਾ 'ਤੇ ਗੁੜ ਔਰ ਸ਼ੱਕਰ ਨਾਲ ਰਿਪਲੇਸ ਕਰ ਦਿਓ। ਓਕੇ, ਅਗਰ ਤੁਹਾਡਾ ਬੀਪੀ ਹਾਈ ਹੁੰਦਾ ਤਾਂ ਸ਼ੱਕਰ ਖਾਓ, ਅਗਰ ਬੀਪੀ ਹਾਈ ਨਹੀਂ ਹੁੰਦਾ ਤਾਂ ਗੁੜ ਵੀ ਖਾ ਸਕਦੇ। ਓਕੇ, ਤੀਸਰੀ ਗੱਲ, ਜਿੰਨੀਆਂ ਫੂਡਸ ਨੇ ਬਾਈ, ਜਿਹਨਾਂ ਨੂੰ ਆਪਾਂ ਕਹਿੰਦੇ ਆਲੂ ਹੈ, ਚਾਵਲ ਹੈ, ਇਹਨਾਂ ਫੂਡਸ ਨੂੰ ਘੱਟ ਖਾਓ। ਖਾਓ ਜ਼ਰੂਰ, ਹਫ਼ਤੇ 'ਚ ਇੱਕ ਵਾਰੀ ਖਾਓ, ਘੱਟ ਖਾਓ। ਫਿਰ ਜਿੰਨੀਆਂ ਫੂਡਸ ਅੱਛੀਆਂ ਨੇ, ਹਰਬਸ ਨੇ, ਜਿਵੇਂ ਮੇਥੀ ਦਾਣਾ, ਇਹ ਬਹੁਤ ਅੱਛਾ ਹੈ ਸ਼ੂਗਰ ਦੇ ਪੇਸ਼ੈਂਟਸ ਲਈ। ਕਲੌਂਜੀ ਹੈ, ਇਹਦੇ 8-10 ਦਾਣੇ ਰੋਜ਼ ਖਾਓ ਸੁਬਹ ਉੱਠ ਕੇ। ਆਪਾਂ ਇੱਕ ਫਾਇਦਾ ਹੋਰ ਕਰ ਦਈਏ ਵਿੱਚ ਗੱਲਾਂ 'ਚ, ਮੈਨੂੰ ਗੱਲ ਯਾਦ ਆ ਗਈ ਕਿ ਬਹੁਤ ਸਾਰੇ ਲੋਕ ਪ੍ਰੀ ਡਾਇਬਿਟਿਕ ਨੇ। ਬਹੁਤ ਸਾਰੇ ਲੋਕਾਂ ਨੂੰ ਡਾਕਟਰਾਂ ਨੇ ਕਿਹਾ ਤੁਸੀਂ ਪ੍ਰੀ ਡਾਇਬਿਟਿਕ ਹੋਣ ਵਾਲੀ ਹੈ ਸ਼ੂਗਰ। ਆਪਾਂ ਪਿਛਲੀ ਵਾਰ ਵੀ ਡਿਸਕਸ ਕੀਤਾ ਸੀਗਾ ਕਿ ਜੇ ਤੁਹਾਡੀ ਸ਼ੂਗਰ 7-8 ਦੇ ਦਰਮਿਆਨ 'ਚ, ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਵੋ ਕਿ ਤੁਸੀਂ ਪ੍ਰੀ ਡਾਇਬਿਟਿਕ ਹੋ। 8.5-7 ਕੀਤੀ ਇਹਨਾਂ ਨੇ, ਅਗਲੇ ਸਾਲ 6.5 ਕਰਤੀ, ਅਗਲੇ ਸਾਲ ਹੁਣ 5.5 ਕਰਤੀ ਪਿਛਲੇ ਸਾਲ ਜਿਹੜੀ, ਤਾਂ ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਵੋ ਕਿ 5.5 ਹੈ ਤਾਂ ਤੁਸੀਂ ਪ੍ਰੀ ਡਾਇਬਿਟਿਕ ਹੋ ਗਏ, ਤੁਸੀਂ ਨਹੀਂ ਹੋ। ਓਕੇ, 7 ਦੇ ਅਰਾਊਂਡ ਰੱਖਣੀ ਹੈ ਸ਼ੂਗਰ, ਠੀਕ ਹੈ। ਔਰ ਜਿਹੜੇ ਬੰਦੇ ਨੂੰ ਡਾਊਟ ਹੈ ਕਿ ਮੇਰੇ ਫਾਦਰ ਨੂੰ ਸੀ, ਮੇਰੀ ਮਦਰ ਨੂੰ ਸੀ, ਜਾਂ ਮੇਰੇ ਮੈਨੂੰ ਹੋ ਜਾਣੀ ਹੈ ਸ਼ੂਗਰ, ਮੈਂ ਸਟ੍ਰੈਸ ਬਹੁਤ ਲੈਂਦਾ, ਗੁੱਸਾ ਬਹੁਤ ਕਰਦਾ, ਡਿਪਰੈਸ਼ਨ ਬਹੁਤ ਰਹਿੰਦਾ, ਉਹਦੇ 2-3 ਚੀਜ਼ਾਂ ਆਪਣੀ ਫੂਡ 'ਚੋਂ ਸ਼ਾਮਿਲ ਕਰ ਲਏ, ਉਹਨੂੰ ਨਹੀਂ ਸ਼ੂਗਰ ਹੋਏਗੀ। ਜਿਵੇਂ ਕਿ 1, ਓਲਿਵ ਆਇਲ, ਅਗਰ ਉਹਨੂੰ ਬਲੱਡ ਪ੍ਰੈਸ਼ਰ ਨਹੀਂ ਹੈ ਤਾਂ 1 ਚਮਚ ਓਲਿਵ ਆਇਲ ਸੁਬਹ ਉੱਠਦੇ, 1 ਚਮਚ ਓਲਿਵ ਆਇਲ ਰਾਤ ਨੂੰ ਸੌਣ ਲੱਗਿਆ। ਤੜਕਾ ਵੀ ਓਲਿਵ ਆਇਲ ਦਾ ਲਾ? ਜਸਟ ਓਲਿਵ ਆਇਲ, ਤੜਕਾ ਨਹੀਂ ਲਾਉਣਾ। ਓਲਿਵ ਆਇਲ ਤੜਕਾ ਲਾ ਕੇ ਮੁੱਕ ਜਾਂਦਾ, ਡੈਲੀਕੇਟ ਓਇਲ ਹੈ। ਅੱਛਾ, ਤੜਕਾ ਲਾਉਣਾ ਅਤੇ ਦੇਸੀ ਘਿਓ ਦਾ ਲਾਓ, ਮੱਖਣ ਦਾ ਲਾਓ, ਸਰੋਂ ਦਾ ਤੇਲ। ਘਰਾਂ ਸੁਣੀ ਦਾ ਸੀ, ਹੁਣ ਓਇਲ ਵਾਇਲ ਦਾ ਤੜਕਾ ਲਾਉਂਦੇ ਆ ਜੀ? ਉਹ ਤਾਂ ਖਤਮ ਹੋ ਗਿਆ ਨਾ ਓਇਲ, ਉਹਦੇ ਟਿਸ਼ੂ ਹੀ ਇੰਨੇ ਡੈਲੀਕੇਟ ਆ, ਤੁਸੀਂ ਉਹਨੂੰ ਸਟੱਡੀ ਕਰਕੇ ਦੇਖੋ ਓਲਿਵ ਆਇਲ ਨੂੰ, ਜਦੋਂ ਇਹਦਾ ਤੜਕਾ ਲਾਇਆ ਤਾਂ ਓਇਲ ਤਾਂ ਖਤਮ ਹੋ ਗਿਆ, ਉਹ ਉਹਦੀ ਵਿਸਕੋਸਟੀ ਖਤਮ ਹੋ ਜਾਂਦੀ ਹੈ ਓਇਲ ਦੀ। ਓਕੇ, ਉਹ ਤੜਕਾ ਤੁੜਕਾ ਨਾ ਲਾਓ, ਇਹਨੂੰ ਪਕਾਓ ਨਾ ਓਇਲ ਨੂੰ, ਓਲਿਵ ਆਇਲ ਨੂੰ ਪਕਾਈਦਾ ਨਹੀਂ, ਬਸ ਚਮਚ ਇੱਕ ਉੱਦਾਂ ਲਾਓ ਸਿੱਧਾ, ਉੱਦਾਂ ਰਾਤ ਨੂੰ ਖਾਣੇ ਤੋਂ ਬਾਅਦ ਲੈ ਲਿਆ, ਸੁਬਹਾ ਉੱਠਦਿਆਂ ਹੀ ਬਰੱਸ਼ ਕਰਕੇ ਪਹਿਲਾ ਕੰਮ ਚਮਚ ਲੈ ਲਿਆ, ਖਾਲੀ ਪੇਟ 5-10 ਮਿੰਟ ਪਾਣੀ ਨਾ ਪੀਤਾ ਫਿਰ ਪੀ ਲਿਆ, ਜਾਂ ਪਹਿਲਾਂ ਪਾਣੀ ਪੀ ਲਿਆ ਬਾਅਦ 'ਚ ਲੈ ਲਿਆ। ਓਕੇ, ਜਿਹੜੇ ਲੋਕ ਪ੍ਰੀ ਡਾਇਬਿਟਿਕ ਨੇ ਔਰ ਉਹਨਾਂ ਨੂੰ ਬਲੱਡ ਪ੍ਰੈਸ਼ਰ ਨਹੀਂ ਹੈਗਾ, ਉਹ ਇਹ ਫਾਰਮੂਲਾ ਕਰ ਲੈਣ। ਓਲਿਵ ਆਇਲ ਦੀਆਂ ਵੀ ਬੜੀਆਂ ਕਿਸਮਾਂ ਨੇ, ਇਹਦੇ 'ਤੇ ਵੀ ਕਿਸੇ ਦਿਨ ਆਪਾਂ ਸ਼ੋਅ ਕਰਾਂਗੇ। ਬਿਲਕੁਲ ਠੀਕ ਹੈ। ਜਿਹੜੇ ਓਲਿਵ ਆਇਲ ਮਹਿੰਗੇ ਨੇ ਅਤੇ ਪਿਓਰ ਨੇ ਅਤੇ ਔਰਗੈਨਿਕ ਨੇ ਅਤੇ ਕੋਲਡ ਪ੍ਰੈਸ ਨੇ, ਕਿਸੇ ਅੱਛੇ ਮੁਲਕ ਤੋਂ ਆਏ ਨੇ, ਉਹ ਓਲਿਵ ਆਇਲ 'ਚ ਮਿਕਦਾਰ ਓਲਿਵ ਆਇਲ ਦੀ ਜ਼ਿਆਦਾ ਹੁੰਦੀ ਹੈ। ਅੱਛਾ, ਯੂਜੂਅਲੀ ਓਲਿਵ ਆਇਲ 'ਚ 30-40% ਓਲਿਵ ਆਇਲ ਹੁੰਦਾ, ਬਾਕੀ ਸਾਰਾ ਕੋਈ ਹੋਰ ਆਇਲ। ਓਲਿਵ ਆਇਲ ਕਾਹ ਤੋਂ ਬਣਦਾ ਜੀ? ਜੈਤੂਨ ਤੋਂ, ਓਲਿਵਸ ਤੋਂ।
ਇਹ ਅਰਬ ਕੰਟਰੀਜ਼ 'ਚ ਜ਼ਿਆਦਾ ਹੈ, ਇਟਲੀ 'ਚ ਬਹੁਤ ਜ਼ਿਆਦਾ ਹੈ, ਜੈਤੂਨ ਜਿੱਥੇ ਜਿੱਥੇ ਜੈਤੂਨ ਦੇ ਦਰਖਤ ਲੱਗੇ ਉੱਥੇ ਬਹੁਤ ਜ਼ਿਆਦਾ। ਅੱਛਾ ਡਾਕਟਰ ਸਾਹਿਬ, ਹੁਣ ਜੇ ਅਸੀਂ ਸ਼ੂਗਰ ਵਾਲੀ ਚੀਜ਼ ਨੂੰ ਅੱਜ ਸਮ ਅਪ ਕਰਨਾ ਹੋਏ, ਤੁਹਾਡੇ ਕੋਲ ਜਾਂਦੇ ਹਾਂ ਇੱਕ ਗੱਲ ਵੀ ਸੁਣਨੀ ਹੈ ਜੇ ਤੁਹਾਡੀ, ਅਤੇ ਹੁਣ ਆਪਾਂ ਥੋੜ੍ਹੀ ਜਿਹੀ ਕਾਈਂਡਸ ਬਾਰੇ ਵੀ ਡਿਸਕਸ਼ਨ ਕੀਤੀ, ਤੁਸੀਂ ਪਰਹੇਜ਼ਾਂ ਬਾਰੇ ਵੀ ਦੱਸਿਆ, ਜੇ ਪਰਹੇਜ਼ਾਂ ਵਾਲੀ ਹੋਰ ਥੋੜ੍ਹਾ ਜਿਹਾ ਅੱਜ ਧਿਆਨ ਦੇਣਾ ਹੋਏ, ਤੁਸੀਂ ਕੁਛ ਖਾਣੇ ਛਡਾਏ ਜਾਂ ਕੁਛ ਆਹ ਚੀਜ਼ਾਂ ਐਡ ਆਨ ਕਰਨ ਲਈ ਕਿਹਾ, ਹਰ ਉਮਰ ਦਾ ਵੱਖੋ ਵੱਖ ਪਰਹੇਜ਼ ਹੁੰਦਾ ਕਿ ਜਾਂ ਸਾਰਿਆਂ ਦਾ ਸੇਮ ਹੀ ਆ? ਸਾਰਿਆਂ ਦਾ ਸ਼ੂਗਰ ਲਈ ਤਾਂ ਸੇਮ ਹੀ ਹੈ, ਜਿਹੜੇ ਸਾਡੇ ਕੋਲ ਆਉਣ ਵਾਲੇ ਆ ਉਹ ਤਾਂ ਸਿਰਫ ਚੀਨੀ ਛੱਡਣਗੇ, ਓਕੇ, ਤੇ ਜਿਹੜੇ ਸਾਡੇ ਕੋਲ ਆਉਣ ਵਾਲੇ ਨਹੀਂ ਆ ਉਹ ਸਭ ਮਿੱਠੇ ਛੱਡਣਗੇ। ਕਿੰਨਾ ਚਿਰ ਦਵਾਈ ਖਾਣੀ ਪਊ ਬੰਦੇ ਨੂੰ? ਨਹੀਂ, ਇਸ ਤਰ੍ਹਾਂ ਨਹੀਂ ਕਹਿ ਸਕਦੇ ਤੁਸੀਂ। ਅੱਛਾ, ਸਾਡੀ ਦਵਾਈ ਕਰਦੀ ਕਿਵੇਂ ਆ? ਮੈਂ ਤੁਹਾਨੂੰ ਉਹਦਾ 2 ਮਿੰਟ 'ਚ ਓਵਰਵਿਊ ਦੇ ਦਿੰਦਾ ਪਲੀਜ਼। ਉਹ ਦਵਾਈ ਜਦੋਂ ਤੁਹਾਡੇ ਬਾਡੀ 'ਚ ਜਾਂਦੀ ਹੈ ਨਾ, ਤੇ ਉਹ ਜਾ ਕੇ ਬੀਟਾ ਸੈਲਸ ਨੂੰ ਮਲਟੀ ਵਿਟਾਮਿਨ ਦਿੰਦੀ ਹੈ। ਮੈਂ ਆਸਾਨ ਲਫ਼ਜ਼ਾਂ 'ਚ ਸਮਝਾ ਰਿਹਾ, ਐਕਚੁਅਲੀ ਮਲਟੀ ਵਿਟਾਮਿਨ ਨਹੀਂ ਹੈ ਉਹ, ਉਹ ਬੀਟਾ ਸੈਲਸ ਨੂੰ ਜਾ ਕੇ ਸਟਰੈਂਥਨ ਕਰ ਰਹੀ ਹੈ, ਤਾਕਤ ਦਿੰਦੀ ਹੈ, ਕੁਵਤ ਦਿੰਦੀ ਹੈ, ਪਾਵਰ ਦਿੰਦੀ ਹੈ ਬੀਟਾ ਸੈਲਸ ਨੂੰ ਜਿਹੜੇ ਇਨਸੁਲਿਨ ਪੈਦਾ ਕਰਦੇ ਆ। ਜਦੋਂ ਤੁਹਾਡੇ ਜਿਸਮ 'ਚ ਸਪੋਜ਼ 100 ਬੀਟਾ ਸੈਲ ਸੀ, 100 ਨਹੀਂ ਇਹ ਮਿਲੀਅਨਸ 'ਚ ਹੁੰਦੇ ਨੇ, ਸਪੋਜ਼ 100 ਬੀਟਾ ਸੈਲ ਸੀਗੇ ਅਤੇ 50 ਹੋ ਗਏ ਸੀਗੇ ਸ਼ੂਗਰ ਦੀ ਵਜ੍ਹਾ ਨਾਲ, ਜਾਂ 40 ਰਹਿ ਗਏ ਸੀ, ਉਹ 2-2 4-4 1-1 2-2 4-4 ਕਰਕੇ ਉਹ ਵੱਧਦੇ ਜਾਣਗੇ, ਮਰਦੇ ਨਹੀਂ ਬੀਟਾ ਸੈਲਸ, ਉਹ ਫੰਕਸ਼ਨਿੰਗ ਛੱਡ ਦਿੰਦੇ ਨੇ ਆਪਣੀ। ਜਦੋਂ ਤੁਸੀਂ ਉਹਨਾਂ ਦਾ ਫੰਕਸ਼ਨ ਐਡ ਅਪ ਕਰਦੇ ਜਾਓਗੇ, ਨਾਲ ਐਡ ਅਪ ਕਰਦੇ ਜਾਓਗੇ, ਇੱਕ ਦਿਨ ਆਏਗਾ ਕਿ ਉਹ ਜਦੋਂ 1 ਮਿਲੀਅਨ ਸੀਗੇ 1.25 ਮਿਲੀਅਨ ਹੋ ਗਏ, ਅਤੇ ਤੁਸੀਂ ਜਿੰਨੀ ਦਵਾਈ ਲੈ ਰਹੇ ਹੋ ਉਸ ਤੋਂ ਦਵਾਈ ਘਟਾਉਣੀ ਪਏਗੀ ਤੁਹਾਨੂੰ। ਓਬਵੀਅਸਲੀ ਓਨੀ ਦਵਾਈ ਖਾਓਗੇ ਤਾਂ ਸ਼ੂਗਰ ਲੋਅ ਹੋ ਜਾਏਗੀ, ਤੁਸੀਂ ਓਨੀ ਦਵਾਈ ਸਾਡੀ ਰਿਡਿਊਸ ਕਰ ਦਿਓਗੇ। ਪਹਿਲੇ ਸਟੇਜ 'ਤੇ ਆਪਾਂ ਦੂਸਰੀ ਦਵਾਈ ਛੜਾਵਾਂਗੇ ਜਿਹਦਾ ਮੈਕਨਿਜ਼ਮ ਆਫ ਐਕਸ਼ਨ ਓਪੋਜ਼ਿਟ ਹੈ। ਓਕੇ, ਉਹ ਕੀ ਕਰਦੇ ਆ, ਉਹ ਬੀਟਾ ਸੈਲਸ ਨੂੰ ਮਰੋੜਦੇ ਆ ਕਿ ਇਨਸੁਲਿਨ ਪੈਦਾ ਕਰੋ। ਜੇ ਅਗਰ 50 ਰਹਿ ਗਏ ਤਾਂ 50 ਦੇ 45 ਰਹਿ ਜਾਂਦੇ ਨੇ ਜੀ, 45 ਦੇ 40 ਰਹਿ ਜਾਂਦੇ ਨੇ, ਹੌਲੀ ਹੌਲੀ ਰਿਡਿਊਸ ਹੁੰਦੇ ਜਾਂਦੇ ਨੇ। ਬਿਲਕੁਲ ਠੀਕ ਹੈ। ਆਪਣੀ ਦਵਾਈ ਕੀ ਕਰਦੀ ਹੈ, ਉਹਨਾਂ ਨੂੰ ਕਹਿੰਦੀ ਆਪਣਾ ਫੰਕਸ਼ਨ ਕਰੋ, ਸਟਰੈਂਥ ਲਵੋ, ਤਾਕਤ ਲਵੋ, ਅਤੇ ਵਾਪਸ ਆਓ ਆਪਣੀ ਡਿਊਟੀ 'ਤੇ, ਆਪਣੀ ਮਸ਼ੀਨ 'ਤੇ। ਉਹ ਜਿਵੇਂ ਭਟਕੇ ਹੋਏ ਨੂੰ ਰਾਹ ਵਿਖਾ ਕੇ ਵਾਪਸ ਟਰੈਕ 'ਤੇ ਲਿਆਉਣਾ। ਐਗਜੈਕਟਲੀ, ਅਤੇ ਦੋਨਾਂ ਦਾ ਓਪੋਜ਼ਿਟ ਹੋ ਗਿਆ ਨਾ ਮੈਕਨਿਜ਼ਮ ਆਫ ਐਕਸ਼ਨ, ਉਸ ਦਵਾਈ ਦਾ ਅਤੇ ਆਪਣੀ ਦਵਾਈ ਦਾ। ਫਿਰ ਕੀ ਕਰਦੇ ਆ ਕਿ ਜਦੋਂ ਬੀਟਾ ਸੈਲਸ ਵੱਧਦੇ ਜਾਂਦੇ ਤਾਂ ਦਵਾਈ ਤੁਹਾਨੂੰ ਛੁਡਾਉਣੀ ਪੈਂਦੀ ਉਹਨਾਂ ਲਈ, ਕਿਉਂਕਿ ਉਹਦਾ ਓਪੋਜ਼ਿਟ ਹੈ ਸਿਸਟਮ, ਠੀਕ ਹੈ, ਉਹ ਨੁਕਸਾਨ ਦੇ ਰਿਹਾ। ਉਹ ਤੁਸੀਂ ਜਦੋਂ ਦਵਾਈ ਛੁਡਾ ਦਿੰਦੇ, ਅਸੀਂ ਯੂਜਲੀ ਸਮ ਟਾਈਮਸ ਸਾਡੇ ਪੇਸ਼ੈਂਟਸ ਦੀ ਦਵਾਈ ਪਹਿਲੇ ਦਿਨ ਛੁੱਟ ਜਾਂਦੀ ਹੈ ਜਿਹੜੀ ਬਾਹਰ ਵਾਲੀ ਹੈ, ਸਮ ਟਾਈਮ ਮੈਕਸੀਮਮ 1 ਵੀਕ, ਦੈਟਸ ਇਟ, ਇਸ ਤੋਂ ਵੱਧ ਨਹੀਂ ਚਲਾਉਂਦੇ ਅਸੀਂ ਇਹਨੂੰ। ਹੁਣ ਤੁਹਾਡੀ ਉਸ ਦਵਾਈ ਤੋਂ ਬਗੈਰ ਤੁਹਾਡੀ ਸ਼ੂਗਰ ਨੋਰਮਲ ਹੈ, ਬਲਕਿ ਥੱਲੇ ਆ ਰਹੀ ਹੈ, ਅਤੇ ਫਿਰ ਇਹਦਾ ਮਤਲਬ ਹੈ ਅੰਦਰੋਂ ਕੁਛ ਠੀਕ ਹੋ ਰਿਹਾ ਨਾ। ਬਿਲਕੁਲ ਠੀਕ। ਫਿਰ ਸਾਡੀ ਦਵਾਈ ਵੀ ਰਿਡਿਊਸ ਕਰਨੀ ਪੈਂਦੀ ਹੈ, ਜਦੋਂ ਅੰਦਰੋਂ ਜ਼ਿਆਦਾ ਕੁਛ ਠੀਕ ਹੋ ਜਾਏ ਫਿਰ ਸਾਡੀ ਦਵਾਈ ਵੀ ਰਿਡਿਊਸ ਕਰੋ। ਅਗਰ ਪਹਿਲੇ 6-6 ਘੰਟੇ ਤੇ ਲਈ ਫਿਰ 8-8 ਘੰਟੇ ਤੇ ਕਰਨੀ ਪੈਂਦੀ, ਪਹਿਲੇ ਦਿਨ 'ਚ 4 ਲਈਆਂ ਅਤੇ ਹੁਣ 3 ਕਰਨੀਆਂ ਪੈਣੀਆਂ, ਬਿਲਕੁਲ, ਫਿਰ 2 ਕਰਨੀਆਂ ਪੈਣੀਆਂ, ਫਿਰ 1 ਕਰਨੀ ਪੈਣੀ ਹੈ, ਫਿਰ ਨੌਬਤ ਇਹ ਆ ਜਾਂਦੀ ਹੈ ਅੱਧੀ ਗੋਲੀ ਰੋਜ਼, ਫਿਰ 1 ਦਿਨ ਛੱਡ ਕੇ, ਫਿਰ 2 ਦਿਨ ਛੱਡ ਕੇ, ਫਿਰ 3 ਦਿਨ ਛੱਡ ਕੇ, ਫਿਰ ਹਫ਼ਤਾ ਛੱਡ ਕੇ ਅੱਧੀ ਗੋਲੀ, ਫਿਰ ਮਹੀਨਾ ਛੱਡ ਕੇ ਅੱਧੀ ਗੋਲੀ। ਹੁਣ ਇਹਨੂੰ ਤੁਸੀਂ ਸ਼ੂਗਰ ਠੀਕ ਹੋਈ ਕਹਿ ਲਓ ਜਾਂ ਇਹਨੂੰ ਤੁਸੀਂ ਕੁਛ ਕਹਿ ਲਓ, ਬਿਲਕੁਲ ਇਸ ਤਰ੍ਹਾਂ ਹੁੰਦੀ ਹੈ। ਚਲੋ ਡਾਕਟਰ ਸਾਹਿਬ, ਅੱਜ ਲਈ ਤੁਹਾਡਾ ਧੰਨਵਾਦ, ਜਾਂਦੇ ਜਾਂਦੇ ਕੋਈ ਹੋਰ ਗੱਲ ਸੁਣਾਉਣੀ ਹੈ ਤਾਂ ਸੁਣਾ ਦਿਓ ਫਿਰ ਚੱਲੀਏ। ਹੋਰ ਗੱਲ ਇਹ ਹੈ ਕਿ ਇਹ ਬਿਮਾਰੀਆਂ ਜਿਹੜੀਆਂ ਨੇ ਨਾ ਯੋਗਰਾਜ ਜੀ, ਇਹ ਉਦੋਂ ਹੀ ਆਉਂਦੀਆਂ ਨੇ। ਬਿਮਾਰੀ ਕੀ ਹੈ? ਬਿਮਾਰੀ ਉਹਦੀ ਨਾਰਾਜ਼ਗੀ ਦਾ ਨਾਮ ਹੈ। ਜਦੋਂ ਤੁਹਾਡੇ ਤੋਂ ਨਾਰਾਜ਼ ਹੁੰਦਾ ਨਾ, ਤੁਹਾਨੂੰ ਪਰੇਸ਼ਾਨ ਕਰਦਾ ਕਿ ਤੁਸੀਂ ਵਾਪਸ ਮੇਰੇ ਵੱਲ ਆ ਜਾਓ, ਵਾਪਸ ਸਿੱਧੇ ਰਸਤੇ 'ਤੇ ਆ ਜਾਓ। ਬਿਮਾਰੀ ਰੱਬ ਦੀ ਨਾਰਾਜ਼ਗੀ ਹੈ, ਕੋਈ ਵੀ ਬਿਮਾਰੀ ਹੈ, ਅਤੇ ਰੱਬ ਦੀ ਨਾਰਾਜ਼ਗੀ ਸਭ ਤੋਂ ਤੇਜ਼ੀ ਨਾਲ ਪਤਾ ਕਦੋਂ ਆਉਂਦੀ ਹੈ? ਜਦੋਂ ਤੁਸੀਂ ਰੱਬ ਦੀ ਮਖਲੂਕ ਨੂੰ ਪਰੇਸ਼ਾਨ ਕਰਦੇ ਹੋ। ਮੈਂ ਤੁਹਾਨੂੰ ਪਰੇਸ਼ਾਨ ਕਰਾਂ, ਮੈਂ ਕਿਵੇਂ ਖੁਸ਼ ਰਹਿ ਸਕਦਾ? ਤੁਸੀਂ ਉਹਨੂੰ ਪਰੇਸ਼ਾਨ ਕਰੋ, ਤੁਸੀਂ ਕਿਵੇਂ ਖੁਸ਼ ਰਹਿ ਸਕਦੇ ਹੋ? ਤੁਹਾਨੂੰ ਬਿਮਾਰੀ ਲੱਗੇਗੀ, ਜਾਂ ਤੁਹਾਡੇ ਬੱਚਿਆਂ ਦੀ ਪਰੇਸ਼ਾਨੀ ਆਏਗੀ, ਜਾਂ ਪੈਸੇ ਦੀ ਪਰੇਸ਼ਾਨੀ ਆਏਗੀ, ਜਾਂ ਕੋਈ ਹੋਰ ਪਰੇਸ਼ਾਨੀ ਆਏਗੀ, ਤੁਸੀਂ ਤੰਗ ਜ਼ਰੂਰ ਰਹੋਗੇ। ਅੱਜ ਦੀ ਮੇਰੀ ਆਖਰੀ ਗੱਲ ਇਹ ਹੀ ਹੈ ਕਿ ਆਪਣੇ ਆਪ ਨੂੰ ਅਗਰ ਸੁਖੀ ਕਰਨਾ ਚਾਹੁੰਦੇ ਹੋ ਨਾ, ਤਾਂ ਆਪਣੇ ਇਰਦ ਗਿਰਦ ਜਿੰਨੇ ਲੋਕ ਨੇ ਤੁਹਾਡੇ, ਉਹਦੇ 'ਚ ਤੁਹਾਡੇ ਭੈਣ ਭਰਾ, ਤੁਹਾਡੇ ਦੋਸਤ, ਤੁਹਾਡੇ ਕੰਮ ਕਰਨ ਵਾਲੇ ਲੋਕ, ਤੁਹਾਡੇ ਸਬਆਰਡੀਨੇਟਸ, ਤੁਹਾਡੇ ਬੋਸਿਸ, ਸਾਰੇ ਸ਼ਾਮਿਲ ਆ, ਉਹਨਾਂ ਨੂੰ ਖੁਸ਼ ਰੱਖੋ। ਉਹਨਾਂ ਦਾ ਬੁਰਾ ਨਾ ਸੋਚੋ, ਉਹਨਾਂ ਨਾਲ ਬੁਰਾ ਬੋਲੋ ਨਾ, ਉਹਨਾਂ ਨਾਲ ਔਖਾ ਨਾ ਬੋਲੋ, ਉਹਨਾਂ ਦਾ ਨੁਕਸਾਨ ਨਾ ਕਰੋ, ਉਹਨਾਂ ਦੇ ਫਾਇਦੇ ਕਰੋ। ਉਹਨਾਂ ਨੂੰ ਰੋਟੀਆਂ ਖਵਾਓ, ਜਿਵੇਂ ਪਿਛਲੀ ਵਾਰੀ ਜ਼ਿਕਰ ਕੀਤਾ ਸੀ, ਉਹਨਾਂ ਨੂੰ ਖਾਣੇ ਖਵਾਓ, ਉਹਨਾਂ ਲਈ ਕੋਈ ਚੀਜ਼ ਲੈ ਕੇ ਜਾਓ। ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਕਰੋਗੇ ਨਾ, ਤਾਂ ਤੁਹਾਡੇ ਇਰਦ ਗਿਰਦ ਜਿਹੜੇ ਲੋਕ ਨੇ ਉਹ ਤੁਹਾਡੇ ਤੋਂ ਖੁਸ਼ ਹੋਣਗੇ। ਜਦੋਂ ਉਹ ਲੋਕ ਖੁਸ਼ ਹੋਣਗੇ ਤਾਂ ਫਿਰ ਉਹ ਖੁਸ਼ ਹੋਏਗਾ। ਕਿਆ ਬਾਤ, ਜਦੋਂ ਉਹ ਖੁਸ਼ ਹੋਏਗਾ ਤਾਂ ਉਹ ਫਿਰ ਆਪਣੇ ਬੰਦੇ ਨੂੰ ਪਰੇਸ਼ਾਨ ਹੁੰਦੇ ਨਹੀਂ ਹੁੰਦੇ ਕਦੇ ਵੀ ਨਹੀਂ। ਤੁਹਾਡਾ ਬਹੁਤ ਧੰਨਵਾਦ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ, ਥੈਂਕ ਯੂ। ਸੋ ਇਸ ਸਾਂ ਡਾਕਟਰ ਮਰਤਜ਼ਾ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨੇ ਜੀ, ਮੈਨੂੰ ਯੋਗਰਾਜ ਸਿੰਘ ਕਾਲੂ ਦੇ ਵਾਗਿਆ, ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।